गुड मॉर्निंग स्टूडेंट्स, आज असी करांगे बुल्ले शाह दी रचनावां। फर्स्ट रचना है कड़ियाली देवो निकालनी। कड़ियाली देवो निकालनी। सब तो पहला तो असी गल करते हैं कि कड़ियाली की है। कहते वो आदमी जिहड़ा कि कड़ियाल बजा के समा दसदा। ठीक है, कड़ियाली देखो निकालनी। हुण बुल्ले शाह दी फस्ट रचना है जिहदे विच एक इस्त्री दे हाव भाव पेश कीते आ वी जदों उहदा मोशां दे नाल मिलाप हुंदा। ठीक है, तां उह कवि नूं कह रही आ वी जिहड़ा कड़ियाल बजा रिहा जिहड़ा समा दस रिहा वी इस उहनूं कवे वी इह समा इत्थे ही खतम कर देवे, ना तां समा अगे जावे ते ना ही कोई पिछे वाला समा आवे। मैं अपने प्रभु प्रीतम नूं मिल रही हां, इस लई इह जिहड़ा समा है उह इत्थे ही रुक जावे, खतम ना होवे। ठीक है, इस संबंध दे विच रचना लिखी गई। कड़ियाली देहो निकालनी अज पीकर आया ला। कवि इस्त्री दे रूप च कहिंदा, कहिंदा हे सहेलियो इस कड़ियाल वाले नूं जिहड़ा कि समां दस रिहा, कहिंदे इहनूं घरों किते दूर कढ देवो। क्यों? क्योंकि अज मेरा प्रभु प्रीतम मैनूं मिलण दे लई आया है। मैनूं अपनी खबर न कर। काई मतलब कोई भी, कहती उस प्रभु परमात्मा के आने के नाल मैनूं कोई भी खबर नहीं आ भी मैं की कर रही हाँ जां किहड़ा समां चल रहा, क्या जाना मैं कित्थे गवाई। कहती मैनूं इह नहीं समझ आउंदी भी मैं अपनी जिहड़ी सुरत बुद्ध आ उह कित्थे गवा दित्ती। इह गल कीको छपे छपाई, कीको किवें, कहती मेरी इह समझ नहीं आउंदी भी मैं इस चीज़ नूं किवें छुपा सकदी हाँ। हुण होया फजल कमाल दी, फजल मतलब मेहर। कहती इस समय दे विच उस परमात्मा दी मेहर होई आ, मेरा मुर्शद मैनूं मिलण दे लई आया। मैं चाहुंदी आ इह समां इत्थे ही रुक जावे ते इह जिहड़ी घड़ी है मिलाप दी घड़ी उह कदे खतम ना हो। घड़ी घड़ी कड़ियाल बजावे, घड़ी वसलदी पिया पता। कहिंदे मतलब जदों मैं अपने प्रभु परमात्मा नूं मिल रही हाँ तां जिहड़ा कड़ियाली है उह घड़ी दा समां दस रिहा। कहिंदे घड़ी दा समां दस के उह मेरे प्रभु परमात्मा नूं जदों मैं मिलदी हाँ तां उह समें नूं खतम कर रिहा, घटा रिहा। मेरे मन दी बात जे पावे हथ च सटे कड़ियाली। कहिंदे जेकर किसे तरह उह मेरे मन दी गल नूं समझ लवे तां मैं इह चाहुंदी हाँ कि उह अपने हथों कड़ियाल जमीन दे उत्ते सुट देवे, ताकि मैं मतलब जिहड़ा समा है वह अपना काम करना बंद कर देवे, ता जो मैं उस परमात्मा दे मिलाप दे आनंद दे विच सदा लीन रही रहा। हाथ चो सटे कड़ियाली, कड़ियाली हाथ दे विचो घड़ी सुट देवे ताकि समा रुक जावे। कड़ियाली देहो निकाल। अनहद वाजा वजे शहाना। अनहद मतलब रब्बी दरबार दे विच जिहड़ा वाजा वजे। कहिंदी प्रीतम दा मिलाप होण दे नाल मेरे हिरदे दे विच शहाने वाजे वज रहे आ, मुत्रब सुगड़ा तार तरन। कहिंदे इस तरह सियाणे रागियां ने अद्भुत ताना दे नाल वाजे वजा रहे आ, मतलब राग वजा रहे आ। नमाज रोजा भुल गया दगन। कहिंदे इस दे आनंद दे विच मैनूं नमाज ते उहदा शुकराना करना जां रोजा मैनूं भुल गया, मतलब मैं सब कुछ भुल चुकी हाँ। हुण मत प्याले देण कला दी। कहिंदे मैनूं अनोखी मस्ती चढ़ी हुई आ जिवें शराब दे प्याले भर भर के मैनूं कोई पिला रहा होवे। कड़ियाली देहो निकालनी। कहिंदी मैं इस आनंद भरे समय नूं खत्म नहीं करना चाहुंदी, इस लई कोई कड़ियाली नूं रोक देवे ताकि उह मतलब उस समय नूं घटा ना सके। टूणे कामण करे सवेरे। कवि इसी रूप च कहती है, कहती तुसी जल्दी जल्दी आके जादू टूणे करो ताकि मैं उस परमात्मा नूं अपने वस दे विच कर सकां। किवें किवें वस आया मेरे लख वर्ष रहि होरी नाली। कहती पहला तां इह लखां साल होरनां नूं अपना प्यार दिंदा रहा, मतलब होरनां लोकां दे पास जांदा रहा। कहती मसां मसां मेरे घर दे विच आया, इस लई मैं इहनूं काबू विच करना चाहुंदी हां, मैनूं कोई जादू टूणे दस्सो। मुल वेखण दे अजब नजारे। कहती उस परमात्मा नूं मिलण दी खुशी मेरे मन दे विच इक अनोखी है, मेरे लिए इक नज़ारा है। दुख दलिद्र उठ गए सारे, मेरे सारे दुख दर्द दलिद्र खत्म हो चुके ने। रहण वधे किवें करे पसारे। कहती मैं सोच रही हाँ
ਵੀ ਜਿਹੜੀ ਇਹ ਰਾਤ ਲੰਮੀ ਰਾਤ ਹੈ ਕਦੇ ਵੀ ਖਤਮ ਨਾ ਹੋਵੇ ਕਦੇ ਨਾ ਮੁੱਕੇ ਦਿਨ ਅੱਗੇ ਧਰੇ ਦੀਵਾਲੀ ਕਹਿੰਦੀ ਮਤਲਬ ਇਸ ਜਿਹੜਾ ਸਮਾਂ ਹੈ ਇਹ ਚੱਲ ਰਿਹਾ ਮਤਲਬ ਚੱਲੀ ਜਾ ਮਤਲਬ ਚੱਲੇ ਨਾ ਇਹ ਸਮਾਂ ਇੱਥੇ ਹੀ ਰੁਕ ਜਾਵੇ ਕਹਿੰਦੀ ਇਸ ਸਮੇਂ ਦੇ ਅੱਗੇ ਮੈਂ ਇੱਕ ਕੰਧ ਬਣ ਕੇ ਖੜ ਜਾਵਾਂ ਘੜਿਆਲੀ ਦੇਹੋ ਨਿਕਾਲੀ ਤਾਂ ਕਿ ਕਹਿੰਦੀ ਇਹ ਸਮਾਂ ਕਦੇ ਵੀ ਖਤਮ ਨਾ ਹੋਵੇ ਅਤੇ ਮੇਰਾ ਪ੍ਰਭੂ ਪਰਮਾਤਮਾ ਮੇਰੇ ਕੋਲ ਹੀ ਰਹੇ ਬੁੱਲਾ ਸ਼ੌ ਦੀ ਸੇਜ ਪਿਆਰੀ ਕਹਿੰਦੀ ਮੈਨੂੰ ਆਪਣੇ ਪ੍ਰਭੂ ਪਰਮਾਤਮਾ ਦੀ ਸੇਜ ਬੜੀ ਪਿਆਰੀ ਹੈ ਨੀ ਮੈਂ ਤਾਰ ਨਹਾਰੇ ਭਾਰੀ ਕਹਿੰਦੀ ਮੈਂ ਉਸਦੇ ਪਿਆਰ ਨੂੰ ਮਾਣ ਰਹੀ ਹਾਂ ਮੈਨੂੰ ਤਾਂ ਤਾਰ ਨਹਾਰੇ ਸੱਜਣ ਦੀ ਸਿੱਖਿਆ ਨੇ ਹੀ ਭਾਵ ਸਾਗਰ ਤੋਂ ਪਾਰ ਕਰ ਦਿੱਤਾ ਹੈ ਕਿਵੇਂ ਕਿਵੇਂ ਹੁਣ ਆਈ ਹੈ ਵਾਰੀ ਕਹਿੰਦੀ ਇੰਨੇ ਲੋਕਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੀ ਮਿਲਣ ਦੀ ਵਾਰੀ ਕਿੰਨੇ ਟਾਈਮ ਬਾਅਦ ਆਈ ਹੈ ਮੈਨੂੰ ਵਿਛੜਨ ਥੀਆ ਮਹਾਲ ਨਹੀਂ ਕਹਿੰਦਾ ਮਹਾਲ ਮਤਲਬ ਔਖਾ ਜਾਂ ਮੁਸ਼ਕਲ ਕਹਿੰਦੀ ਮੈਨੂੰ ਇਸ ਪਰਮਾਤਮਾ ਤੋਂ ਵਿਛੜਨਾ ਬਹੁਤ ਔਖਾ ਹੈ ਇਸ ਲਈ ਘੜਿਆਲੀ ਦੇ ਨੂੰ ਨਿਕਾਲੀ ਇਸ ਲਈ ਘੜਿਆਲੀ ਨੂੰ ਰੋਕ ਲਵੋ ਤਾਂ ਕਿ ਜਿਹੜਾ ਸਮਾਂ ਹੈ ਇਹ ਇੱਥੇ ਹੀ ਖਤਮ ਨਾ ਹੋਵੇ ਮਤਲਬ ਇੱਥੇ ਹੀ ਰੁਕਿਆ ਰਹੇ ਠੀਕ ਹੈ ਸੈਕਿੰਡ ਹੈ ਮੇਰੀ ਬੁੱਕ ਦੇ ਵਿੱਚ ਚੋ ਹੁਣ ਫਸਟ ਕਵਿਤਾ ਹੈ ਸੈਕਿੰਡ ਕਵਿਤਾ ਮੇਰੀ ਬੁੱਕ ਦੇ ਵਿੱਚ ਚੋ ਜਿਹੜਾ ਪਰਮਾਤਮਾ ਹੈ ਉਹ ਸਾਡੇ ਹਿਰਦੇ ਦੇ ਵਿੱਚ ਵੱਸਦਾ ਠੀਕ ਹੈ ਭਾਵੇਂ ਅਸੀਂ ਉਹਨੂੰ ਆਸੇ ਪਾਸੇ ਜੰਗਲਾਂ ਵੇਲਿਆਂ ਦੇ ਵਿੱਚ ਲੱਭਦੇ ਫਿਰਦੇ ਹਾਂ ਪਰ ਜਿਹੜਾ ਪਰਮਾਤਮਾ ਹੈ ਉਹ ਸਾਡੇ ਹਿਰਦੇ ਵਿੱਚ ਵੱਸਦਾ ਮੇਰੀ ਬੁੱਕਲ ਦੇ ਵਿੱਚ ਚੋਰ ਕਵੀ ਕੀ ਕਹਿੰਦਾ ਕਹਿੰਦਾ ਮੈਨੂੰ ਪਰਮਾਤਮਾ ਮੈਂ ਪਰਮਾਤਮਾ ਰੂਪੀ ਚੋਰ ਨੂੰ ਲੱਭ ਰਿਹਾ ਸੀ ਚੋਰ ਕਿਹਨੂੰ ਕਿਹਾ ਪਰਮਾਤਮਾ ਨੂੰ ਕਿਹਾ ਗਿਆ ਕਹਿੰਦੀ ਪਰ ਜਿਹੜਾ ਪਰਮਾਤਮਾ ਹੈ ਮੇਰੇ ਹਿਰਦੇ ਦੇ ਵਿੱਚ ਵੱਸਿਆ ਹੋਇਆ ਮੇਰੀ ਬੁੱਕਲ ਦੇ ਵਿੱਚ ਬੈਠਾ ਹੋਇਆ ਸਾਧੂ ਕਿਹਨੂੰ ਫੂਕ ਸੁਣਾਵਾਂ ਕਹਿੰਦੀ ਹੇ ਸਾਧੂ ਜਨੋ ਮੈਂ ਕਿਸ ਨੂੰ ਫੂਕ ਸੁਣਾਵਾਂ ਵੀ ਜਿਹੜਾ ਉਹ ਪਰਮਾਤਮਾ ਮੇਰੇ ਹਿਰਦੇ ਵਿੱਚ ਵੱਸਿਆ ਹੋਇਆ ਮੇਰੀ ਬੁੱਕਲ ਦੇ ਵਿੱਚ ਬੈਠਾ ਕਿਤੇ ਰਾਮਦਾਸ ਕਿਤੇ ਫਤਿਹ ਮੁਹੰਮਦ ਕਹਿੰਦੇ ਸ਼ੁਰੂ ਤੋਂ ਹੀ ਲੋਕ ਧਾਰਮਿਕ ਮਜ਼ਹਬਾਂ ਦੇ ਵਿੱਚ ਫਸੇ ਹੋਏ ਆ ਕਹਿੰਦੇ ਕਿਤੇ ਹਿੰਦੂ ਧਰਮ ਨੂੰ ਅਪਣਾ ਕੇ ਆਪਣਾ ਨਾਂ ਰਾਮਦਾਸ ਰੱਖਦੇ ਆ ਕਿਤੇ ਮੁਸਲਮਾਨੀ ਧਰਮ ਨੂੰ ਅਪਣਾ ਕੇ ਫਤਿਹ ਮੁਹੰਮਦ ਕਹਿੰਦੇ ਆ ਕਹਿੰਦੇ ਇਹੋ ਕਦੀਮੀ ਸ਼ੋਰ ਮਤਲਬ ਇਹ ਜਿਹੜਾ ਸ਼ੋਰ ਹੈ ਲਗਾਤਾਰ ਚੱਲ ਰਿਹਾ ਮੁਸਲਮਾਨ ਸਿਵੇ ਤੋਂ ਚੜ੍ਹਦੇ ਹਿੰਦੂ ਚੜ੍ਹਦੇ ਗੁਰ ਕਹਿੰਦੇ ਜੇ ਮੈਂ ਧਰਮਾਂ ਦੇ ਮਜ਼ਹਬਾਂ ਦੀ ਗੱਲ ਕਰਾਂ ਕਹਿੰਦੇ ਜਿਹੜੇ ਮੁਸਲਮਾਨ ਨੂੰ ਸਿਵੇ ਤੋਂ ਚੜ੍ਹ ਆਉਂਦੀ ਹੈ ਅਤੇ ਜਿਹੜੇ ਹਿੰਦੂ ਨੇ ਇਹਨਾਂ ਨੂੰ ਕਬਰ ਤੋਂ ਚੜ੍ਹ ਆਉਂਦੀ ਪਰ ਕਹਿੰਦਾ ਜੇ ਮੈਂ ਗੱਲ ਕਰਾਂ ਤਾਂ ਦੋਵੇਂ ਹੀ ਪਰਮਾਤਮਾ ਦੇ ਨਾਲ ਜੁੜੇ ਹੋਏ ਆ ਦੋਵਾਂ ਦੀ ਜਿਹੜੀ ਜੁਨੀ ਹੈ ਉਹ ਪਰਮਾਤਮਾ ਵੱਖੋ ਹੀ ਹੋਈ ਹੋਈ ਹੈ ਠੀਕ ਹੈ ਚੁੱਕ ਗਏ ਸਭ ਝਗੜੇ ਝੜੇ ਕਦੋਂ ਝਗੜੇ ਝੜੇ ਖਤਮ ਹੋ ਗਏ ਜਦੋਂ ਮੈਂ ਉਸ ਪਰਮਾਤਮਾ ਨੂੰ ਵੀ ਮੁਰਸ਼ਦ ਨੂੰ ਪਾ ਲਿਆ ਉਦੋਂ ਮੇਰੇ ਅੰਦਰ ਜੋ ਵੀ ਵਹਿਮ ਭਰਮ ਸੀ ਜਾਂ ਧਰਮਾਂ ਦੇ ਪ੍ਰਤੀ ਕੋਈ ਵੀ ਗੱਲ ਸੀ ਉਹ ਖਤਮ ਹੋ ਗਈ ਮਤਲਬ ਮੇਰੇ ਸਾਰੇ ਝਗੜੇ ਝੜੇ ਖਤਮ ਹੋ ਗਏ ਨਿਕਲ ਪਿਆ ਕੋਈ ਹੋਰ ਕਹਿੰਦਾ ਮੈਂ ਜੋ ਕੁਝ ਸਮਝਦਾ ਸੀ ਉਹ ਸਭ ਕੁਝ ਜੋ ਵੀ ਮਨ ਦੇ ਵਹਿਮ ਸੀ ਉਹ ਸਾਰੇ ਮੇਰੇ ਅੰਦਰੋਂ ਨਿਕਲ ਗਏ ਤੇ ਮੇਰੇ ਅੰਦਰੋਂ ਸਿਰਫ ਉਸ ਮੁਰਸ਼ਦ ਦਾ ਵਸ ਹੈ ਸਾਧੋ ਕਿਸ ਨੂੰ ਫੂਕ ਸੁਣਾਵਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਕਿਸ ਨੂੰ ਫੂਕ ਕੇ ਸੁਣਾਵਾਂ ਕਿਸ ਨੂੰ ਉੱਚੀ ਆਵਾਜ਼ ਦੇ ਵਿੱਚ ਦੱਸਾਂ ਮੇਰੀ ਬੁੱਕਲ ਦੇ ਵਿੱਚ ਚੋਰ ਮੇਰੀ ਬੁੱਕਲ ਦੇ ਵਿੱਚ ਚੋਰ ਹੈ ਮੇਰੇ ਅੰਦਰ ਪਰਮਾਤਮਾ ਦਾ ਵਸ ਹੈ ਜਿਸ ਢੂੰਡਿਆ ਤਿਸ ਪਾਇਓ ਨਹੀਂ ਕਹਿੰਦੇ ਜਦੋਂ ਅਸੀਂ ਪਰਮਾਤਮਾ ਨੂੰ ਲੱਭਦੇ ਹਾਂ ਉਦੋਂ ਸਾਨੂੰ ਨਹੀਂ ਲੱਭਦਾ ਜਦੋਂ ਅਸੀਂ ਉਹਦੀ ਭਗਤੀ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਲੱਗਦਾ ਵੀ ਪਰਮਾਤਮਾ ਸਾਡੇ ਅੰਦਰ ਵਸ ਚੁਰ ਚੁਰ ਹੋਇਆ ਮੋਰ ਕਹਿੰਦੇ ਜੇ ਮੋਰ ਦੀ ਗੱਲ ਕਰੀਏ ਭਾਵੇਂ ਕਿ ਉਹ ਬਹੁਤ ਜ਼ਿਆਦਾ ਸੁੰਦਰ ਆ ਪਰ ਉਹ ਆਪਣੇ ਭੱਦੇ ਪੈਰ ਦੇਖ ਕੇ ਰੋਂਦਾ ਠੀਕ ਹੈ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੈਕਟੀਕਲ ਵੀ ਮੋਰ ਦੇਖਿਓ ਕਦੇ ਉਹਨੂੰ ਰੱਬ ਨੇ ਬਹੁਤ ਸੋਹਣਾ ਰੰਗ ਰੂਪ ਦਿੱਤਾ ਪਰ ਉਹਦੇ ਜਿਹੜੇ ਪੈਰ ਨੇ ਉਹ ਬਹੁਤ ਜ਼ਿਆਦਾ ਭੱਦੇ ਨੇ ਉਹ ਆਪਣੇ ਪੈਰਾਂ ਨੂੰ ਦੇਖ ਕੇ ਝੁਰਦਾ ਇਹਦੇ ਸਭ ਕੁਝ ਪਰਮਾਤਮਾ ਦੇ ਅਨੁਸਾਰ ਹੀ ਹੋਇਆ ਆਪ ਸਾਹਿਬ ਜਿਸ ਨੂੰ ਭਾੜ ਲਏ ਮੈਨੂੰ ਉਸਦੀ ਗੱਤ ਜੋਰ ਜਿਹੜਾ ਲੇਖ ਮੱਥੇ ਦਾ ਲਿਖਿਆ ਕੌਣ ਕਰੇ ਭਰਤ ਕਹਿੰਦੇ ਇਹ ਸਮਾਜ ਦੀ ਗੱਲ ਕਰੀਏ ਤਾਂ ਸਾਡੀ ਕਿਸਮਤ ਦੇ ਵਿੱਚ ਜੋ ਕੁਝ ਵੀ ਲਿਖਿਆ ਉਹ ਪਰਮਾਤਮਾ ਦੇ ਅਨੁਸਾਰ ਲਿਖਿਆ ਕਹਿੰਦੇ ਕੋਈ ਵੀ ਵਿਅਕਤੀ ਉਹਦੀ ਭੰਨ ਤੋੜ ਨਹੀਂ ਕਰ ਸਕਦਾ ਸਾਧੂ ਕਿਸ ਨੂੰ ਹੁਕ ਸੁਣਾਵਾਂ ਮੇਰੀ ਬੁੱਕਲ ਦੇ ਵਿੱਚ ਚੋਰ ਕਹਿੰਦੇ
ਕਹਿੰਦਾ ਵੀ ਕਿਸ ਨੂੰ ਆਵਾਜ਼ਾਂ ਮਾਰ ਕੇ ਦੱਸਾਂ ਵੀ ਜਿਹੜਾ ਉਹ ਪਰਮਾਤਮਾ ਹੈ ਮੇਰੀ ਵੋਕਲ ਦੇ ਵਿੱਚ ਮੇਰੇ ਹਿਰਦੇ ਵਿੱਚ ਵੱਸਦਾ ਹੈ। ਪੀਰ ਪੀਰਾ ਬਗਦਾਦ ਅਸਾਡਾ ਮੁਰਸ਼ਦ ਤਖਤ ਲਾਹੌਰ। ਬੁੱਲੇ ਸ਼ਾਹ ਇਸਤਰੀ ਦੇ ਰੂਪ ਵਿੱਚ ਕਹਿੰਦੇ ਆ, ਕਹਿੰਦੇ ਜਿਹੜੇ ਕਾਦਰ ਜਲਾਲੀ ਦਾ ਸਥਾਨ ਹੈ ਉਹ ਬਗਦਾਦ ਵਿੱਚ ਹੈ, ਮੁਰਸ਼ਦ ਦਾ ਸਥਾਨ ਤਖਤ ਲਾਹੌਰ ਦੇ ਵਿੱਚ ਹੈ। ਉਹ ਅਸੀਂ ਸਭ ਇੱਕੋ ਕੋਈ, ਆਪ ਬੁੱਢੀ ਆਪ ਡੋਲ। ਕਹਿੰਦੇ ਭਾਵੇਂ ਉਹ ਵੀ ਮਤਲਬ ਉਹਨਾਂ ਦਾ ਆਪਣਾ ਵਾਸਾ ਹੈ, ਕਹਿੰਦੇ ਅਸੀਂ ਦੋਵੇਂ ਇੱਕ ਵੀ ਕੰਮ, ਅਸੀਂ ਮਤਲਬ ਪਰਮਾਤਮਾ ਤੇ ਮੈਂ ਦੋਨੇ ਇੱਕ ਵੀ ਹੋਏ ਹਾਂ। ਭਾਵੇਂ ਕਿ ਕਹਿੰਦੇ ਉਹਨਾਂ ਦਾ ਰਹਿਣ ਸਥਾਨ ਬਹੁਤ ਦੂਰ ਵਸਿਆ ਹੋਇਆ, ਮੈਂ ਦੱਸਣਾ ਤੁਸੀਂ ਪਕੜ ਲਿਆ। ਕਹਿੰਦੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰੇ ਪਰਮਾਤਮਾ ਕਿੱਥੇ ਵੱਸਦੇ ਨੇ, ਤੁਸੀਂ ਉਸਨੂੰ ਪਕੜ ਕੇ ਮੇਰੇ ਕੋਲ ਲਿਆਓ। ਬੁੱਲੇ ਸ਼ਾਹ ਚੁਗਲੀ ਖੋਰ ਕਹਿੰਦਾ ਮੈਂ ਚੁਗਲੀ ਕਰਕੇ ਦੱਸੂੰਗਾ ਵੀ ਮੇਰਾ ਪਰਮਾਤਮਾ ਮੇਰਾ ਰੱਬ ਕਿੱਥੇ ਵੱਸਦਾ ਹੈ। ਸਾਧੋ ਕਿਸ ਨੂੰ ਫੂਕ ਸੁਣਾਵਾਂ ਮੇਰੀ ਬੁੱਕਲ ਦੇ ਵਿੱਚ ਚੁਗ। ਕਵੀ ਕਹਿੰਦਾ ਮੈਂ ਕਿਸ ਨੂੰ ਦੱਸਾਂ ਵੀ ਜਿਹੜਾ ਪਰਮਾਤਮਾ ਹੈ ਉਹ ਮੇਰੇ ਹਿਰਦੇ ਵਿੱਚ ਵੱਸ ਰਿਹਾ। ਕਹਿੰਦਾ ਉਸਨੂੰ ਲੱਭਣ ਲਈ ਫੂਕ ਫਰਿਆਦ ਕਰਕੇ ਲੋਕਾਂ ਨੂੰ ਸੁਣਾਉਣਾ ਵਿਅਰਥ ਜਾਪਦਾ। ਕਹਿੰਦਾ ਮੈਨੂੰ ਤਾਂ ਉਸ ਪਰਮਾਤਮਾ ਦੇ ਗਿਆਨ ਉਪਦੇਸ਼ ਦੇ ਨਾਲ ਇਹ ਪਤਾ ਲੱਗ ਚੁੱਕਾ ਵੀ ਜਿਹੜਾ ਪਰਮਾਤਮਾ ਆ ਉਹ ਮੇਰੇ ਹਿਰਦੇ ਦੇ ਵਿੱਚ ਵੱਸਦਾ। ਠੀਕ ਹੈ ਜੀ, ਨੈਕਸਟ ਜਿਹੜੀ ਕਵਿਤਾ ਹੈ ਉਹ ਅਸੀਂ ਨੈਕਸਟ ਵੀਡੀਓ 'ਚ ਕਰਾਂਗੇ। ਥੈਂਕ ਯੂ।